हाँ जी मित्रों, अज फिर आ गए हैं शहर मोगे। मोगे शहर के बिच आप खड़े हैं अज फिर एक मोडिफिकेशन ब्लॉग लैके आए हैं ऑल्टो 800 का। पहला आप अपना ऐसी ऑल्टो के 10 का, जो नहीं किसी ने देखा उसे आई बटन चा रहा होगा उतो तुम चैक कर लियो। तो यी जी गी है बहुत वायरल है रीलों पर, तो यी बाई का काफ़ी देर का मैसेज आया कि टाइम जहाँ नहीं लगता सगा, अज मोगे आए थे तो सबब बन गया। तो पहला तुम करो वीडियो नू लाइक, तो चैनल नू कर लो सबसक्राइब, तो गड्डी दे पहला सिनेमैटिक शॉट देखो चैक करो, उत्थे विच तुहानू पता लग जूगा कि गड्डी है। तो बाकी अगे तुहानू फुल डिटेल मॉडिफिकेशन की दवांगे कि चार्जिस पाए की सारा कुछ। बाकी बाई नू मिलाने आ जाओ। देख लिये सिनेमैटिक शॉट, तो आ अपना भाई है गुरजीत भाई, तो इंस्टा पे तुसी देखा होना गड्डी बहुत वायरल है, फ्रेम च लिया गड्डी चेक करो हुण पछाण च आई है कि नहीं है गड्डी, तुसी देखा होना इंस्टा पे। तो बाकी करते हैं स्टार्ट। तो पहला भाई की हाल चाल जी थोड़े डिटेल दसो कि मॉडल गड्डी है। 11 मॉडल है, 11 मॉडल तो कि VXI है LXI है LXI। तो बाकी सब तो पहला आप स्टार्ट करते हैं फ्रंट तो अपनी, तो फ्रंट पर भी लाइटा चेंज होंगे। हाँ जी चेंज होंगे, LED लाइटा वाट दी 120 वाट दी LED हैं। तो यदि की कोस्टिंग पई सी? ये पई सी 3500 रुपये। ठीक है जी, 3500 की कोस्टिंग। आ इंडीकेटर भी बई ने लवाए हुए हैं जी, टेक होती है टायरों च लगनी होती है, तो ये टायरों की भी बई ने लवाई हुई हैं, तो आ दोनों साइड लवाई हैं। तो ये की कोस्टिंग पई सी? साढ़े टायर ने 2000 रुपया। तो बाकी बई ने आ भी लाइटा लवाई हुई हैं आ सारिया, जिमें थार के उपर कई लवाते छोटिया छोटिया वो है। तो कि लाइटा कहते भी लाइट हाँ, तो कोस्ट पई सी? पई थी आपने 3000 की, 3000 की सी, 4 लगे आ। तो बाकी आ भी बई ने आ फ्लैशर लवाया हो कि 200 रुपये का फ्लैशर है। तो बाकी फ्रंट तो आई है, होर कुछ मॉडिफाई तो नहीं कर? लाइट है डबल पॉइंट आ, मतलब येलो भी होंगे वाइट भी होंगे। अच्छा जी, डबल पॉइंट है भैया, ब्लैक वाइट तो येलो भी दोनों हो जाए। बाकी आप चलते हैं जी गड्डी अट्रैक्ट करती है अलॉय व्हील। आ बई ने अलॉय व्हील पाए हुए हैं, 15 इंच की लवाए हैं। तो प्रोफाइल की है 195/45/15 इंच पूरे दिखा प्रोफाइल आ रही 195/45 R15। तो पुराने वाली अल्टो च पवाने बड़े औखे है, थोड़ा भी पता है लो प्रोफाइल पै जाती है, ये लगते भी हो गए। तो बई ने कोई जगाड़ कराया हुआ जिन्होंने लगते नहीं। तो बाकी टायर भी बाहर आ चेक करो, इतों इधर लिया फ्रंट तो कि दो इंच बहर है, 2 इंच हो गई मगर ज़्यादा 2 इंच बहर है। तो बाकी आहरी कॉस्टिंग पी सी पेगी अपने 5000 रुपये बाकी क्लिप चला दें आ बाई ने आ चीज कराई हुई है, आ चेक करो आ बाई ने लवाई हुई है आ जी लकड़ की है, आ स्पेसर का काम करती है। एदा जेड़ा तुसी आ स्पेसर जी बनवाया होया एदा कोई रिस्क तो नहीं है? गड्डी बबलिंग करती हो गई है नहीं करती? तो आ तुसी जगाड़ बनवा के लवा सकते, एदा क्लिप ला दूंगा बाई तो लैके कि किवें बनवा के लवाया होया। तो बाकी चार इन विच बैठ ही जाइए फिर भी इंच लगदी नहीं नाल। अच्छा जी, जिमें आप दीपे वीर वाली गड्डी का आप ब्लॉग बनाया उस भी 15 इंच पिया हो लगती है गड्डी पिछले बह जाने आप।
ਤੇ ਉਹਨੂੰ ਵੀ ਸੁਜੈਸਟ ਕਰਾਂਗੇ ਬਾਈ ਨੂੰ ਤੇ ਨਾਲ ਤੁਸੀਂ ਵੀ ਦੇਖ ਲਓ ਜੇ ਕਿਸੇ ਨੇ ਆਹ ਚੀਜ਼ ਕਰਵਾਉਣੀ ਹੋਈ ਤੇ ਬਹੁਤ ਵਧੀਆ ਰਿਸਪੋਂਸ ਆ ਤੇ ਬਾਕੀ ਲਾਈਟ 'ਚ ਬਾਈ ਨੇ ਆਹ ਬਲਿੰਕਰ ਲਵਾਇਆ ਹੋਇਆ ਤੇ ਆਹ ਉਹੀ 100 ਰੁਪਏ ਦਾ 100 ਰੁਪਏ ਦਾ ਤੇ ਬਾਕੀ ਇੱਕ ਹੋਰ ਸਭ ਤੋਂ ਵੱਡੀ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਹਾਂ ਇਹ ਵੱਡੀਆਂ ਗੱਡੀਆਂ 'ਚ ਹੋਊਗੀ ਛੋਟੀਆਂ ਗੱਡੀਆਂ 'ਚ ਦਿੰਦੀ ਬਾਈ ਨੇ ਸੈਂਸਰ ਵੀ ਲਵਾਏ ਹੋਏ ਆ ਆਹ ਦੇਖੋ ਆਹ ਸੈਂਸਰ ਇੱਧਰ ਸੈਂਸਰ ਇਹਦਾ ਕੰਮ ਕੀ ਹੈ ਵੀਰੇ ਪਾਰਕਿੰਗ ਸੈਂਸਰ ਜਾਂ ਕਿਤੇ ਕੋਈ ਚੀਜ਼ ਆਏਗੀ ਨਾ ਤੇ ਆਪਾਂ ਨੂੰ ਸਾਊਂਡ ਆਏਗੀ ਅੱਛਾ ਜੀ ਜਿਵੇਂ ਆਪਾਂ ਬੈਕ ਬੀਪ ਕਰ ਲੈਂਦੇ ਹਾਂ ਬੀਪ ਤੇ ਬਾਕੀ ਬਾਈ ਨੇ ਕੈਮਰੇ ਵੀ ਲਵਾਇਆ ਹੋਇਆ ਤੇ ਇਹਦਾ ਸੈਂਸਰ ਤੇ ਇਹਦਾ ਕੀ ਚਾਰਜ ਹੀ ਲਿਆ ਸੀ ਕੈਮਰੇ ਦਾ ਕੈਮਰਾ ਆਪਾਂ ਨੂੰ ਵੀਰੇ 2000 ਦਾ ਮਿਲਿਆ ਦੂਸਰਾ ਕੈਮਰਾ ਜਦੋਂ ਆਪਾਂ ਬੈਕ ਕਰਦੇ ਨਾ ਗੱਡੀ ਮੋੜਦੇ ਆ ਨਾਲ ਰੋਟੇਟ ਵੀ ਕਰਦਾ ਹੈ ਅੱਛਾ ਰੋਟੇਟ ਵੀ ਕਰਦਾ ਤੇ ਸੈਂਸਰ ਦਾ ਵੀ 6 ਰੁਪਿਆ ਇੱਕ ਸੈਂਸਰ ਦੋਨੇ ਨਹੀਂ ਨਹੀਂ ਦੋਨਾਂ ਦਾ ਸੈੱਟ ਹੁੰਦਾ ਚਾਰਾਂ ਦਾ ਅੱਛਾ ਅੱਛਾ ਦੋਵਾਂ ਦਾ ਸੈੱਟ ਹੁੰਦਾ 600 ਦਾ ਇਹ ਹੋ ਗਿਆ ਤੇ 2000 ਦਾ ਕੈਮਰਾ ਤੇ ਰੋਟੇਟਰ ਵਾਲਾ ਤੇ ਬਾਕੀ ਹੋਰ ਕੁਝ ਬਾਹਰੋਂ ਕੋਈ ਮੋਡੀਫਿਕੇਸ਼ਨ ਹੋਈ ਹੋ ਜਿਹੜੀ ਰਹਿ ਗਈ ਹੋਵੇ ਮੇਰੇ ਤੋਂ ਸੰਗਰੂਪ ਹੈ ਜੀ ਅੱਛਾ ਸੰਗਰੂਪ ਉਹ ਕਿਹੜਾ ਅੱਛਾ ਡੈਮੋ ਵਾਲਾ ਸੰਗਰੂਪ ਲਵਾਇਆ ਹੋਇਆ ਤੇ ਬਾਕੀ ਕੁਝ ਹੋਰ ਰਹਿ ਗਿਆ ਉਹ ਮੇਨ ਚੀਜ਼ ਰਹਿ ਗਈ ਸੀਗੀ ਜਿਹੜੀ ਬਾਈ ਨੇ ਐਗਜ਼ੌਸਟ ਵੀ ਲਵਾਇਆ ਹੋਇਆ ਤੇ ਇੱਕ ਵੀਰੇ ਡੈਂਪਿੰਗ ਕਰਾਈ ਹੋਈ ਆ ਵੀਰੇ ਨੇ ਡੈਂਪਿੰਗ ਸਾਰੀ ਗੱਡੀ ਹੋਈ ਹੋਈ ਆ ਬਾਹਰ ਨਿਕਲੇ ਡਿੱਗੀ ਤੇ ਇਹਦਾ ਕੀ ਕੋਸਟਿੰਗ ਪਈ ਸੀ ਡੈਂਪਿੰਗ ਦੀ ਇਹਦੇ 5000 ਰੁਪਿਆ ਜੀ 5000 ਦੀ ਤੇ ਡੈਂਪਿੰਗ ਦਾ ਫਾਇਦਾ ਇਹੀ ਹੁੰਦਾ ਇੱਕ ਤਾਂ ਜਿਵੇਂ ਆਪਾਂ ਬੂਫਰ ਲਵਾਇਆ ਹੁੰਦਾ ਵਾਈਬ੍ਰੇਸ਼ਨ ਨਹੀਂ ਹੁੰਦੀ ਤੇ ਗੱਡੀ ਥੋੜੀ ਸਾਊਂਡ ਪ੍ਰੂਫ ਹੋ ਜਾਂਦੀ ਆ ਤੇ ਬਾਕੀ ਐਗਜ਼ੌਸਟ ਬਾਈ ਨੇ ਲਵਾਇਆ ਹੋਇਆ ਐਗਜ਼ੌਸਟ ਦਾ ਕੀ ਖਰਚਾ ਆਇਆ ਸੀ 7000 ਰੁਪਿਆ ਜੀ ਇਹ ਉਹ ਸਟੇਟ ਪਾਈਪ ਕਰਾਈ ਹੋਈ ਆ ਤੇ ਐਂਡ ਤੋਂ ਸਿਰੇ ਤੋਂ ਸਿਰੇ ਤੱਕ ਚਾਹੇ ਢੋਲਕੀ ਬਣੀ ਹੋਈ ਇੱਕ ਚੌ ਕੱਢੀ ਹੋਈ ਢੋਲਕੀ ਹਾਂਜੀ ਉਹ ਕੱਢੀ ਹੋਈ ਤੇ ਬਾਕੀ ਬਣਵਾ ਕੇ ਲਾਈ ਹੋਈ ਅੱਛਾ ਆਪਣੀ ਬਣਵਾ ਕੇ ਉਹਦੇ ਕਲਿੱਪ ਮੈਂ ਚਲਾ ਦੂੰਗਾ ਤੁਸੀਂ ਦੇਖ ਲਿਓ ਤੇ ਬਾਕੀ ਸਾਊਂਡ ਚੈੱਕ ਕਰਾਉਂਦੇ ਆ ਬਾਈ ਤੋਂ ਕਰਿਓ ਵੀ ਦੇਖਾ ਆਹ ਸਾਊਂਡ ਹੈ ਰੈਪ ਕਰਿਓ ਵੀ ਆਹ ਸਾਊਂਡ ਸੀਗੀ ਐਗਜ਼ੌਸਟ ਦੀ ਤੇ ਬਾਕੀ ਐਗਜ਼ੌਸਟ ਦਾ ਕੀ ਖਰਚਾ ਸੀ 7000 ਰੁਪਿਆ ਤੇ ਉਹ ਸਾਰੀ ਜਿਹੜੀ ਉਹਦੀ ਵੀਡੀਓ ਮੈਂ ਤੁਹਾਨੂੰ ਉਹਦੇ ਚਲਾ ਦੂੰਗਾ ਤੇ ਬਾਕੀ ਵੀਰੇ ਇਹ ਦੱਸੋ ਪੂਰੀ ਟੋਟਲ ਗੱਡੀ ਦਾ ਖਰਚਾ ਕਿੰਨਾ ਕੁ ਹੋ ਗਿਆ 1 ਲੱਖ+ ਹੀ ਹੋ ਗਿਆ 1 ਲੱਖ+ ਬਾਈ ਅੱਜ ਦੇ ਟਾਈਮ ਤੇ ਗੱਡੀ ਲੈਣ ਜਾਓ 1 ਲੱਖ ਰੁਪਏ ਦੀ ਗੱਡੀ ਮਿਲਦੀ ਆ ਆਲਟੋ ਤੇ ਬਾਈ ਨੇ ਸਾਰੀ ਗੱਡੀ ਤੇ ਇੰਨਾ ਖਰਚਾ ਕਰਿਆ ਹੋਇਆ ਇਹ ਹੁੰਦਾ ਆਪਣੇ ਪੰਜਾਬ ਦੇ ਵਿੱਚ ਗੱਡੀਆਂ ਸਾਂਭ ਸਾਂਭ ਰੱਖਦੇ ਆ ਬਾਕੀ ਬਾਈ ਨੇ ਹੂਟਰ ਵੀ ਲਵਾਇਆ ਹੋਇਆ ਤੇ ਹਾਰਨ ਦਾ ਵੀ ਕੰਮ ਬਹੁਤ ਸੋਹਣਾ ਕਰਾਇਆ ਹੋਇਆ ਹੂਟਰ ਕਿਹੜਾ ਲਵਾਇਆ ਵੀਰੇ ਪੁਲਿਸ ਵਾਲਾ ਹੀ ਪੁਲਿਸ ਵਾਲਾ ਅੱਛਾ ਐਂਪ ਵਾਲਾ ਬਾਲਟੀ ਵਾਲਾ ਬਾਲਟੀ ਵਾਲਾ ਕਿਹੜੀ ਬਾਲਟੀ ਆ ਵੱਡੀ ਬਾਲਟੀ ਵੱਡੀ ਬਾਲਟੀ ਐਂਪ ਕਿੰਨੇ ਡਬਲ ਡਬਲ ਸਾਊਂਡ ਆਈ ਡਬਲ ਸਾਊਂਡ ਵਾਲਾ ਉਹ ਵੀ ਚੈੱਕ ਕਰਾਉਂਦੇ ਕਰਾਇਓ ਚੈੱਕ ਵੀਰੇ ਕੋਈ ਰਿਕਮੈਂਡਡ ਚੀਜ਼ ਨਹੀਂ ਹੈਗੀ ਆਪਣੇ ਰਿਸਕ ਤੇ ਕਰਵਾਇਓ ਤੇ ਸ਼ੌਂਕ ਹੁੰਦਾ ਬਾਈ ਕਈਆਂ ਨੂੰ ਆ ਇਹਨਾਂ ਜਦੋਂ ਕਿਸੇ ਹੁੱਲੜ ਪੰਕਤੀਆਂ ਇਹੋ ਜਿਹੇ ਕੰਮ ਨੂੰ ਸ਼ੌਂਕ ਹੈ ਤੇ ਬਾਕੀ ਬਾਈ ਨੇ ਹੋਰਨ ਕਿਹੜੇ ਲਵਾਏ ਹੋਏ ਆ ਕਰੇਟਾ ਦੇ ਹੋਰਨ ਆ ਤੇ ਇਹਦੀ ਆਵਾਜ਼ ਵੀ ਚੈੱਕ ਕਰਾ ਦਿੰਦੇ ਆ ਤੇ ਇਹਦੀ ਕੀ ਕੋਸਟਿੰਗ ਪਈ ਸੀ ਹੂਟਰ ਦੀ 3500 ਦਾ ਹੂਟਰ ਤੇ 1500 ਦੇ ਹੋਰਨ ਤੇ ਬਾਕੀ ਆਹੀ ਆ ਬਾਕੀ ਹੋਰ ਤੁਸੀਂ ਅੱਗੇ ਵੀਡੀਓ ਚੈੱਕ ਕਰੋ ਕੰਟੀਨਿਊ ਅੱਗੇ ਚੱਲੋ ਬਾਕੀ ਹੁਣ ਵਾਧੇ ਇੰਟੀਰੀਅਰ ਵੱਲ ਇੰਟੀਰੀਅਰ 'ਚ ਦੇਖਦੇ ਕੀ ਕਰਾਇਆ ਜਿਹੜਾ ਇੰਟੀਰੀਅਰ ਆ ਉਹ ਬਾਈ ਤੋਂ ਪੁੱਛਦੇ ਕੀ ਕੁਛ ਮੋਡੀਫਾਈ ਕਰਾਇਆ ਹੋਇਆ ਤੇ ਚੇਂਜ ਸਭ ਤੋਂ ਪਹਿਲਾਂ ਤਾਂ ਆਹ ਦਿਖਦੀ ਆ ਸਕਰੀਨ ਬਾਈ ਨੇ ਚੇਂਜ ਕਰਾਈ ਹੋਈ ਆ ਕਿੰਨੇ ਇੰਚ ਸਕਰੀਨ ਹੈ 9 ਇੰਚ ਹੈ 9 ਇੰਚ ਹੀ ਸਕਰੀਨ ਹੈ ਤੇ ਐਂਡਰੋਇਡ ਆ ਇਹ ਐਂਡਰੋਇਡ ਹਾਂਜੀ ਤੇ ਇਹਦੇ ਵਿੱਚ ਬੈਕ ਕੈਮਰਾ ਚਲਾ ਕੇ ਦਿਖਾਇਓ ਕੀ ਕੁਆਲਿਟੀ ਆਉਂਦੀ ਆ ਆਹ ਚੈੱਕ ਕਰ ਲਓ ਕੈਮਰੇ ਦੀ ਕੁਆਲਿਟੀ ਜਿਹੜੀ ਬੈਕ ਕੈਮਰਾ ਬਾਈ ਨੇ ਲਵਾਇਆ ਹੋਇਆ ਤੇ ਬਾਕੀ ਹੋਰ ਬਾਈ ਨੇ ਸਭ ਤੋਂ ਪਹਿਲਾਂ ਆਹ ਲਵਾਇਆ ਹੋਇਆ ਗੇਅਰ ਨੋਬ ਦੇ ਉੱਪਰ ਸਕਲ ਵਾਲਾ ਆ ਤੇ ਇਹਦਾ ਕੀ ਕੋਸਟਿੰਗ ਆਈ ਸੀ ਇਹ 500 ਰੁਪਏ ਆਇਆ ਸੀ 500 ਦਾ ਹੀ ਇਹੋ ਜਿਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੀ ਗੱਡੀ ਨੂੰ ਬਹੁਤ ਸੋਹਣੀਆਂ ਬਣਾਉਂਦੀਆਂ ਤੇ ਬਾਕੀ ਬਾਈ ਨੇ ਸਟੀਅਰਿੰਗ ਵੀ ਚੇਂਜ ਕਰਾਇਆ ਹੋਇਆ ਆ ਕਿਹੜੀ ਗੱਡੀ ਦਾ ਵੀਰੇ ਸਵਿਫਟ ਦਾ ਹੀ ਸਵਿਫਟ ਪੁਰਾਣੇ ਮਾਡਲ ਦਾ ਨਿਊ ਮਾਡਲ ਦਾ ਨਿਊ ਮਾਡਲ ਵਾਲੀ 12 ਤੋਂ ਲੈ ਕੇ 16 ਤੱਕ ਆਈਆਂ ਠੀਕ ਹੈ ਹਾਂਜੀ ਓਲੀ ਦਾ ਸਟੀਅਰਿੰਗ ਆ ਤੇ ਬਾਈ ਨੇ ਬਟਨ ਵੀ ਲਵਾਏ ਹੋਏ ਆ ਵੋਲਿਊਮ ਵਾਲੇ ਇਹ ਵੀ ਵਰਕਿੰਗ ਆ ਬਾਈ ਹਾਂਜੀ ਵਰਕਿੰਗ ਹੈ ਜੀ ਤੇ ਆ ਚਲਾ ਕੇ ਦਿਖਾਇਓ ਇਹਦੇ ਵਰਕਿੰਗ ਕਿੱਥੋਂ ਹੁੰਦੇ ਆ ਵਰਕਿੰਗ ਹੈ ਤੇ ਬਾਕੀ ਗਾਣਾ ਥੋੜਾ ਘੱਟ ਚਲਾਵਾਂਗੇ ਕਾਪੀਰਾਈਟ ਦਾ ਇਸ਼ੂ ਆ ਜਾਂਦਾ ਤੇ ਬਾਕੀ ਹੋਰ ਵੀਰੇ ਕੀ ਕੁਛ ਜਿਹੜਾ 뮤직 ਸਿਸਟਮ ਆ ਉਸ ਚ ਕੀ ਚੇਂਜ ਕਰਾਇਆ ਬਸ ਆਹੀ ਹੈ ਨਾਰਮਲ ਸਪੀਕਰ ਹੋ ਗਏ ਸਾਰੇ ਸੋਨੀ ਦੇ ਲੱਗੇ ਫਰੰਟ ਤੇ ਵੀ ਬੈਕ ਤੇ ਵੀ ਅੱਛਾ ਬਾਈ ਨੇ ਬਾਕੀ ਉਰੇ ਫਰੰਟ ਤੇ ਦੋਹੇ ਪਾਸੇ ਲਵਾਏ ਹੋਏ ਆ ਤੇ ਪਿੱਛੇ ਬੈਕ ਤੇ ਉਹ ਤੁਹਾਨੂੰ ਦਿਖਾ ਦਿੰਦੇ ਆ ਤੇ ਸਾਰੇ 뮤직 ਸਿਸਟਮ ਦੀ ਕੀ ਕਾਸਟਿੰਗ ਆਈ ਸੀ 15000 ਰੁਪਏ ਆ ਗਈ ਸੀਗੀ ਸਾਰੇ 뮤직 ਸਿਸਟਮ ਐਂਪ ਐਂਪ ਨੂੰ ਛੱਡ ਕੇ ਤੇ ਐਂਪ ਤੇ ਬੇਸ ਨੂੰ ਕੱਲੇ ਸਪੀਕਰ ਤੇ ਆ ਜਿਹੜਾ ਤੁਸੀਂ ਦੱਸਿਆ ਖਰਚਾ ਕਿਹਦਾ ਕਿਹਦਾ ਸਪੀਕਰ ਤੇ ਬੂਫਰਾਂ ਦਾ ਸਕਰੀਨ ਦਾ ਕਿ ਸਪੀਕਰ ਦਾ ਜੀ ਸਕਰੀਨ ਤੇ ਸਪੀਕਰਾਂ ਦਾ ਤੇ ਬੂਫਰ ਦਾ ਕੀ ਬੂਫਰ ਦਾ 6000 ਰੁਪਏ ਸਣੇ ਐਂਪ
ਸਣੇ ਐਂਪ ਹਾਂਜੀ ਤੇ ਬਾਕੀ ਪੇਟੀ ਉਹਦਾ ਵੀ ਵਿੱਚੇ ਖਰਚਾ ਪਾਇਆ ਵਿੱਚ ਸਭ ਕੁਝ ਹਾਂਜੀ ਠੀਕ ਹੈ ਤੇ ਬਾਕੀ ਇਹਦੀ ਆਪਾਂ ਹੁਣ ਆਊਟਪੁੱਟ ਵੀ ਸੁਣਾ ਦਿੰਦੇ ਆ ਤੁਹਾਨੂੰ ਕਿਹੋ ਜੀ ਹੈ ਕੀ ਕੁਆਲਿਟੀ ਦੀ ਆਉਂਦੀ ਹੈ ਤੇ ਉਹ ਤੁਸੀਂ ਬਾਕੀ ਹੁਣ ਤੁਸੀਂ 뮤직 ਸਿਸਟਮ ਦੀ ਆਊਟਪੁੱਟ ਚੈੱਕ ਕਰੋ ਕਰੋ ਵੀਰੇ ਹੁਣ ਹੁਣ ਜਿੱਥੇ ਤਲਵੰਡੀ ਭਾਈ ਜੇ ਤੁਸੀਂ ਗਏ 15-16 ਗੱਡੀ ਦਿਖ ਗਈ ਤਾਂ ਬਾਈ ਰੋਕ ਕੇ ਬਾਈ ਨਾਲ ਮਿਲਿਓ ਤੇ ਬਹੁਤ ਵਧੀਆ ਬਾਈ ਦਾ ਸੁਭਾਅ ਹੈ ਤੇ ਬਾਕੀ ਆਹੀ ਮੋਡੀਫਿਕੇਸ਼ਨ ਸੀ ਵੀਰੇ ਬਾਕੀ ਕਮੈਂਟ ਕਰਕੇ ਦੱਸੋ ਕਿਹੋ ਜਿਹੀ ਮੋਡੀਫਿਕੇਸ਼ਨ ਲੱਗੀ ਹੈ ਤੇ ਜਿਹੜਾ ਚੈਨਲ ਤੇ ਨਵਾਂ ਆਇਆ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਹੋਰ ਵੀਡੀਓ ਵਾਸਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਤੇ ਬਾਏ ਬਾਏ।